ਬਿਸਮਿਲ੍ਲਾਹਿਰ੍ਰਹ੍ਮਾਨਿਰ੍ਰਹੀਮ ਤਮਾਮ ਦੇਖਣ ਔਰ ਸੁਣਨ ਵਾਲਿਆਂ ਨੂੰ ਅਸਲਾਮੁ ਅਲੈਕੁਮ। ਤੁਸੀਂ ਦੇਖ ਰਹੇ ਹੋ ਸਾਡਾ ਯੂਟਿਊਬ ਚੈਨਲ ਜੱਟ ਜ਼ਿਮੀਦਾਰ ਵਲੌਗ ਸਿਨਾ ਤੋਂ। ਇਹਨੂੰ ਸਬਸਕ੍ਰਾਈਬ ਵੀ ਕਰਨਾ, ਲਾਈਕ ਸ਼ੇਅਰ ਅਤੇ ਕਮੈਂਟ ਵੀ ਕਰਦੇ ਰਹਿਣਾ, ਔਰ ਸਾਡੇ ਕਮੀ ਬੇਸ਼ੀ ਵੀ ਸਾਨੂੰ ਦੱਸਦੇ ਰਹਿਣਾ, ਗਾਈਡ ਕਰਦੇ ਰਹਿਣਾ। ਅਤੇ ਇਹ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਇਹ ਤਿਲ ਜਿਹੜੇ ਛੱਟੇ 'ਤੇ ਕਾਸ਼ਤ ਕੀਤੇ ਗਏ ਨੇ, ਇਹਨਾਂ ਦੀ ਅੱਜ ਛਦਰਾਈ ਕਰਦੇ ਪਏ। ਔਰ ਮਸਲਨ ਇਹ ਜਿਹੜੇ ਨਾ ਵਿਰਲੇ ਕਰਦੇ ਪਏ, ਸੰਘਣੇ ਜ਼ਿਆਦਾ ਸੀ। ਇਹ ਕਿਉਂ ਸੰਘਣੇ ਜ਼ਿਆਦਾ ਹੋਏ ਔਰ ਇਸ ਟਾਈਮ ਇਹ ਛਦਰਾਈ ਜਿਹੜੀ ਹੈ ਕਿਸ ਤਰ੍ਹਾਂ ਦੀ ਕਰਦੇ ਪਏ, ਔਰ ਸਾਨੂੰ ਜਿਹੜਾ ਵਾ ਉਹ ਬੀਜ ਕਿੰਨਾ ਕੁ ਪਾਉਣਾ ਚਾਹੀਦਾ ਵਾ, ਚੰਦ ਗੱਲਾਂ ਜਿਹੜੀਆਂ ਨੇ ਮੈਂ ਆਪਣੇ ਭਾਈਆਂ ਨਾਲ ਸ਼ੇਅਰ ਕਰਾਂਗਾ। ਇਹ ਤੁਸੀਂ ਦੇਖ ਲਓ, ਠੀਕ ਹੈ। ਬਾਕੀ ਮੈਂ ਤੁਹਾਨੂੰ ਚੈੱਕ ਵੀ ਕਰਵਾ ਦਿੰਦਾ ਵਾਂ। ਔਰ ਇਸ ਦੇ ਵਿੱਚ ਜਿਹੜਾ ਵਾ ਆ ਜੜੀ ਬੂਟੀ ਵੀ ਕਾਫੀ ਜ਼ਿਆਦਾ ਹੈਗੀ ਆ, ਦੇਖੋ। ਔਰ ਇਹ ਵੀ ਜਿਹੜੀ ਹੈ ਲੇਬਰ ਨਾਲ ਹੀ ਪੁੱਟੀ ਜਾ ਰਹੀ ਹੈ। ਔਰ ਇਹ ਕਿਸੇ ਕਿਸੇ ਜਗ੍ਹਾ 'ਤੇ ਕਾਫੀ ਜ਼ਿਆਦਾ ਸੰਘਣੇ ਸੀ, ਠੀਕ ਹੈ। ਔਰ ਹਾਲਾਂਕਿ ਜਿਹੜੇ ਛੱਟੇ ਦੇ ਤਿਲ ਕਾਸ਼ਤ ਕੀਤੇ ਜਾਂਦੇ ਨੇ, ਉਹਨਾਂ ਨੂੰ ਤਕਰੀਬਨ 99% ਲੋਕ ਜਿਹੜੇ ਸਾਡੇ ਇਲਾਕੇ ਦੇ ਵਿੱਚ ਨੇ, ਉਹਨਾਂ ਦੀ ਛਦਰਾਈ ਜਾਂ ਉਹਨਾਂ ਨੂੰ ਵਿਰਲੇ ਜਿਹੜੇ ਉਹ ਨਹੀਂ ਕਰਦੇ। ਉੱਚਾਂ ਦੇ ਲੋਕ ਹੈ ਨੇ ਜਿਹੜੇ ਕਰਦੇ ਨੇ, ਉਹਦੀ ਵਜ੍ਹਾ ਹੈ ਕਿ ਬਿਲਕੁਲ ਜਾਂ ਤਾਂ ਘਾਟੇ ਹੋ ਜਾਣ, ਸੰਘਣੇ ਹੋ ਜਾਣ, ਫਿਰ ਉਹ ਕਰਨਾ ਮਜਬੂਰੀ ਬਣ ਜਾਂਦਾ, ਠੀਕ ਹੈ। ਫਿਰ ਕਈਆਂ ਦੀ ਕੋਸ਼ਿਸ਼ ਇਹ ਹੁੰਦੀ ਕਿ ਹੁਣ ਲੇਬਰ 'ਤੇ ਲੱਗੀ ਹੈ, ਨਾਲ ਗੰਦ ਗੁੰਦ ਵੀ ਪੁੱਟਣਾ ਵਾ। ਚਲੋ ਅਗਰ ਨਾਲ ਲੱਗਦੇ ਹਾਂ ਇਹ ਥੋੜ੍ਹੇ ਜਿਹੇ ਵਿਰਲੇ ਹੋ ਜਾਣਗੇ ਅਤੇ ਬੂਟਾ ਜਿਹੜਾ ਵਾ ਉਹ ਚੰਗਾ ਜਿਹੜਾ ਵਾ ਉਹ ਮਾਰ ਦੇਣਗੇ, ਇਸ ਵਾਸਤੇ ਉਹ ਛਦਰਾਈ ਕਰਾ ਦਿੰਦੇ ਨੇ, ਠੀਕ ਹੈ। ਜ਼ਿਆਦਾਤਰ ਦੀ ਜਿਹੜੀ ਛਦਰਾਈ ਜਾਂ ਵਿਰਲੇ ਕਰਨੇ ਨੇ, ਉਹ ਤਾਂ ਜਿਹੜੇ ਆਪਾਂ ਕਾਸ਼ਤ ਕਰਨੇ ਆ ਖੇਲੀਆਂ 'ਤੇ, ਉਹਨਾਂ ਨੂੰ ਲਾਜ਼ਮੀ ਹੁੰਦਾ ਕਰਨਾ, ਠੀਕ ਹੈ। ਕਿਉਂਕਿ ਪੌਦੇ ਜਿਹੜੇ ਨੇ ਉਹ ਜ਼ਿਆਦਾ ਹੁੰਦੇ ਨੇ, ਕਿਉਂਕਿ ਬੀਜ ਬਾਰੀਕ ਹੁੰਦਾ ਵਾ, ਚੋਪਾ ਲੱਗਦਾ ਵਾ, ਉਹ ਫਿਰ ਜ਼ਿਆਦਾ ਜਿਹੜੇ ਨੇ ਉਹ ਉੱਗ ਪੈਂਦੇ। ਇਸ ਲਈ ਉਹਨਾਂ ਦੀ ਜਿਹੜੀ ਛਦਰਾਈ ਉਹ ਲਾਜ਼ਮੀ ਆ। ਬਹਰਹਾਲ ਇਹ ਤੁਸੀਂ ਦੇਖ ਲਓ ਕਿ ਇਹ ਕਿੰਨੇ ਜਿਹੜੇ ਆ ਇਹ ਸੰਘਣੇ ਆ, ਇਸ ਵਜ੍ਹਾ ਤੋਂ ਅੱਜ ਉਹਨਾਂ ਦੀ ਛਤਰਾਈ ਕਰਦੇ ਪਏ ਨੇ। ਵਿੱਚ ਜਿਹੜੀਆਂ ਉਹ ਵੱਲਾਂ ਵੁੱਲਾਂ ਵੀ ਜਿਹੜੀਆਂ ਨੇ ਉਹ ਵੀ ਪੁੱਟੀ ਜਾ ਰਹੇ ਨੇ। ਹੁਣ ਮੈਂ ਤੁਹਾਨੂੰ ਚੈੱਕ ਵੀ ਕਰਾ ਦਿੰਦਾ ਵਾਂ ਅਤੇ ਲੇਬਰ ਨਾਲ ਵੀ ਤੁਹਾਨੂੰ ਮਿਲਵਾ ਦਿੰਦਾ। ਵੇਖ ਲਓ ਵਿੱਚੋਂ ਗੰਦ ਜਿਹੜਾ ਵਾ ਉਹ ਵੀ ਸਾਫ਼ ਕੀਤੀ ਜਾ ਰਹੇ ਨੇ। ਅਸਲਾਮ ਅਲੈਕੁਮ ਸਾਧ ਜੀ। ਹਾਂਜੀ ਸਾਧ ਜੀ, ਕੀ ਹਾਲ ਚਾਲ ਹੈ, ਤਬੀਅਤ ਸਿਹਤ ਠੀਕ ਹੈ? ਥੋੜ੍ਹਾ ਮੂੰਹ ਤਾਂ ਕਰ ਲਾ ਨਾ। ਇਹ ਹੁਣ ਕੀ ਕਰਦੇ ਪਏ ਜੇ? ਕਿੰਨੇ ਕਿੰਨੇ ਪੁੱਟਦੇ ਪਏ ਜੇ? ਮਸਾਂ ਗੇਠ ਜਾਂ ਦੋ ਗੇਟ ਤੇ ਹੈ। ਕਾਫੀ ਜ਼ਿਆਦਾ ਵਿੱਚ ਗੰਦ ਵੀ ਪੁੱਟੀ ਜਾਂਦੇ ਜੇ? ਵੱਲਾਂ ਤੇ ਹੋਰ ਕੀ ਵਿੱਚ? ਇਹ 68 ਜੀ ਵੀ ਹੈਗੀ ਹੈ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਜੇ ਇਹ ਜਿਹੜਾ ਵਾ ਕਾਫੀ ਜਿਹੜੇ ਨੇ ਇਹ ਵਿਰਲੇ ਕਰੀ ਜਾਂਦੇ ਨੇ। ਹਾਂਜੀ ਉਸਤਾਦ ਜੀ,
ਅੱਛਾ, ਇਹ ਕਿੱਲੇ ਦਾ ਕੀ ਰੇਟ ਲੈ ਰਿਹਾ ਜੀ? 3500 ਰੁਪਈਆ ਕਿੱਲੇ ਦਾ। ਹਾਂਜੀ, ਇਹ ਗੰਦ ਵੀ ਪੁੱਟਣਾ ਤੁਸੀਂ? ਥੋੜ੍ਹੇ ਜਿਹੇ ਉੱਚੀ ਬੋਲ। ਇਹ ਸੰਘਣੇ ਕਿਉਂ ਆਉਣੇ ਦੀ ਵਜ੍ਹਾ ਕੀ ਆ? ਬੀਜ ਇਹਨਾਂ ਪਾਇਆ 3 ਕਿਲੋ। ਕਿੰਨਾ ਪਾਉਣਾ ਚਾਹੀਦਾ? 2 ਕਿਲੋ ਪਾਉਣਾ ਚਾਹੀਦਾ ਜਾਂ 1.5? ਅੱਛਾ, ਇਹ ਜ਼ਿਆਦਾ ਪਾਇਆ ਵੀ? ਜ਼ਿਆਦਾ ਪਾ ਸਕਦੇ ਵਾਸਤੇ ਵਿਰਲੇ ਕਰਨ ਦੇ। ਸਹੀ, ਹਾਂਜੀ, ਜ਼ਿਆਦਾ ਸੰਘਣੇ ਹੋਣ ਤਾਂ ਫਿਰ ਫਲ ਘੱਟ ਲੱਗਦਾ। ਅੱਛਾ ਅੱਛਾ, ਹੁਣ ਮੈਂ ਤੁਹਾਡੀ ਬਾਬਾ ਜੀ ਨਾਲ ਮੁਲਾਕਾਤ ਕਰਾਉਣਾ ਵਾ, ਜਿੰਨਾ ਇਹ ਬੀਜੇ ਹੋਏ ਨੇ। ਔਰ ਇਹ ਤਕਰੀਬਨ ਕਾਫੀ ਦੇਰ ਤੋਂ ਜਿਹੜਾ ਵਾ ਬਾਬੇ ਹੋਣੀ ਬੀਜਦੇ ਪਏ ਨੇ, ਬੜਾ ਐਕਸਪੀਰੀਅੰਸ ਹੈਗਾ ਬਾਬੇ ਹੋਣਾਂ ਨੂੰ। ਬਾਬਾ ਜੀ ਸਲਾਮ ਅਲੈਕਮ। ਬਾਬਾ ਜੀ ਕਿੰਨਾ ਚਿਰ ਹੋ ਗਿਆ ਤੇਲ ਬੀਜਦਿਆਂ ਨੂੰ? ਤੇਲ ਬੀਜਿਆਂ ਨੂੰ 70-75 ਸਾਲ ਦੀ ਉਮਰ ਹੈ। ਨਰਮੇ ਤੇ ਕੱਛੇ ਬੰਨੇ ਤੇ ਸਾਰੀ ਉਮਰ ਹੀ ਬੀਜਦੇ ਰਹੇ, ਅੱਜ ਤੇ ਨਹੀਂ ਬੀਜਣ ਲੱਗੇ। ਇਹ ਬੀਜ ਕਿੰਨਾ ਕੁ ਪਾਉਣਾ ਚਾਹੀਦਾ? ਇਹ ਬੀਜ ਤਕਰੀਬਨ 1.5 ਕਿਲੋ ਕਿੱਲੇ ਚਾਹੀਦੇ। ਬਸ ਤੇ ਕਈ ਲੋਕ ਤਾਂ 2-2, 2.5-2.5 ਕਿਲੋ ਪਾ ਦਿੰਦੇ। ਵੱਖਰੀ ਗੱਲ ਹੈਗੀ, ਮੁੜੋ ਹੁਣ 2.5 ਕਿਲੋ ਪਾਇਆ ਤੇ ਮੁੜੇ ਪੁੱਟਣਾ ਹੀ ਪੈ ਗਿਆ। ਇਹ ਜਿਹੜੇ ਗੰਦ ਵਾਲਾ ਸਪਰੇਅ ਨੂੰ ਹੋ ਜਾਂਦਾ ਕਿ ਨਹੀਂ? ਨਹੀਂ, ਮੈਂ ਤਾਂ ਨਹੀਂ ਕੁਛ ਸੁਣਿਆ, ਪਤਾ ਨਹੀਂ। ਜਿੰਨੀ ਚਿਰ ਦਾ ਬੀਜ ਦਾ ਕਦੀ ਕੀਤਾ ਹੋਵੇ? ਨਹੀਂ ਨਹੀਂ ਕੀਤਾ। ਇਵੇਂ ਵਿੱਚੋਂ ਪੁੱਟਣੇ ਪੈਂਦੇ ਨੇ? ਨਹੀਂ ਨਹੀਂ ਪੁੱਟਣੇ ਨਹੀਂ ਪੈਂਦੇ। ਨਹੀਂ ਨਹੀਂ, ਗੰਦ ਤੇ ਪੁੱਟਣਾ ਪੈਂਦਾ ਨਾ? ਗੰਦ ਜਿਹੜਾ ਗੰਦ ਉਹ ਵੀ ਕਈਆਂ ਪੈਣੀਆਂ 'ਚ ਹੁੰਦਾ ਹੀ ਨਹੀਂ। ਇਹ ਆਪਣੀ ਪੈਣੀ 'ਚ ਹੁੰਦਾ? ਆਪਣੀ ਪੈਣੀ ਪੁਰਾਣੀ ਪੈਲੀ ਹੈ, ਕਈਆਂ ਥਾਵਾਂ 'ਤੇ ਹੁੰਦਾ ਹੀ ਨਹੀਂ। ਅੱਛਾ, ਇਹ ਪਹਿਲਾਂ ਚਿੱਬੜਾਂ ਦੀਆਂ ਰੇੜੀਆਂ, ਇਹ ਕਿਤੇ ਤਾਂ ਚਿੱਬੜ ਖਾਣ ਨੂੰ 35 ਦਿਨ ਨਹੀਂ ਲੱਭਣਾ ਤੈਨੂੰ ਭਾਵੇਂ ਸਾਰਾ ਸ਼ਹਿਰ ਫੇਰ ਲਾ। ਉਹ ਰਕਬਾ ਪੱਕਾ ਮੈਨੂੰ ਲੱਗਦਾ। ਹਾਂ, ਇੱਧਰ ਤਾਂ ਆਪਣੇ ਵਾਲੇ ਤਾਂ ਬਹੁਤ ਜ਼ਿਆਦਾ ਹੁੰਦੇ ਜੀ। ਆਪਣੇ ਮਰੇ ਬਈ, ਇੱਥੇ ਵੈਸੇ ਹੀ ਹਰਬਲ ਆਮ ਬੜੀ ਹੁੰਦੀ ਹੈਗੀ, ਹੁਣ ਆਪਣੇ ਕੋਲ ਕੀ ਆਵੇਗਾ? ਇਹ ਚਿੱਬੜਾਂ ਦੀ ਬਲਾ ਸਫ਼ਰ ਦੀ ਮਕਈ 'ਤੇ ਚੜ ਜਾਂਦੀਆਂ। ਅਤੇ ਦੂਸਰਾ, ਇੰਨਾ ਚਿਰ ਹੋ ਗਿਆ ਬੀਜਦੇ ਨੂੰ, ਤੇਰੇ ਕਿੰਨੇ ਨਿਕਲੇ ਜਿਹੜੇ ਛੱਟੇ ਦੇ? ਬਲਕਿ ਤੁਸੀਂ ਕਰਦੇ ਛੱਟੇ ਤੇ ਕਾਸ਼ਤ ਜੀ, ਕਿੰਨੀ ਐਵਰੇਜ ਆਈ ਜ਼ਿਆਦਾ ਤੋਂ ਜ਼ਿਆਦਾ? ਚੰਗੀ ਜ਼ਮੀਨ ਜਿਹੜੀ ਹੈ ਨਾ ਆਪਣੇ ਇੱਥੇ, 15 ਮਣਾਂ ਤੋੜੀ ਕਈਆਂ ਘਰਾਂ ਦੇ ਨਿਕਲੇ। ਇਸ ਤੋਂ ਬਾਅਦ ਨਹੀਂ? ਨਹੀਂ, ਇੰਨੇ 'ਚ ਨਿਕਲਦੇ। ਕਈ ਲੋਕ ਤਾਂ 20-20 ਮਣ ਨਿਕਲ ਜਾਂਦੇ, ਪਤਾ ਨਹੀਂ ਬੱਲਾ ਲੰਮੇ ਤੋਂ ਆਪਾਂ ਕਿਤੇ ਨਹੀਂ। ਉਹ ਜਿਹੜੇ ਖੇੜਾਂ ਖੂਣਾਂ ਤੇ ਬੀਜਦੇ, ਖੇੜਾਂ ਤੇ ਬੀਜਦੇ ਜਿਹੜੇ ਗੰਦ ਗੁੰਦ ਨਾ ਹੋਵੇ, ਹਾਂਜੀ, ਖਲੋ ਪੱਕ ਜਾਣ, ਹੋ ਵੀ ਸਕਦੇ ਆ ਤੇ ਹੁਣ ਤੇ ਬੀਜੇ ਵੀ ਨਾ ਜਿਹੜਾ ਬੰਦੇ ਨੇ ਬੀਜਣੇ। ਕਿਉਂ ਨਹੀਂ? ਹੁਣ ਗੁਹਾੜ ਚੜ੍ਹਨ ਵਾਲਾ ਹੈਗਾ, ਪਰ ਅੱਜ ਕੱਲ੍ਹ ਬੀਜੇ ਸੀ ਨਾ ਕਿੰਨੇ। ਅੱਛਾ, ਤੋ ਬਾਰਿਸ਼ਾਂ ਪੈਣ ਲੱਗ ਪਈਆਂ ਫਿਰ ਖਰਾਬ ਹੋ ਗਏ। ਮੈਂ ਬਾਰਿਸ਼ਾਂ ਨਾਲ ਖਰਾਬ ਹੋ ਜਾਂਦੇ, ਬਾਰਿਸ਼ਾਂ ਨਾਲ ਬਹੁਤ ਲੇਟ ਨਹੀਂ ਬੀਜਣੇ ਚਾਹੀਦੇ, ਹਾਂ, ਪਾਣੀ ਬਰਦਾਸ਼ਤ। ਅੱਛਾ, ਇਹਨਾਂ ਨੂੰ ਗਰਮੀ 'ਚ ਪਾਣੀ ਲਾਉਣਾ ਚਾਹੀਦਾ ਕਿ ਨਹੀਂ? ਮਾੜਾ ਮੋਟਾ, ਜ਼ਿਆਦਾ ਨਹੀਂ। ਜਦੋਂ ਸੁੱਕਣ, ਕਈ ਲੋਕ ਤਾਂ 20-25 ਦਿਨਾਂ ਬਾਅਦ ਪਾਣੀ ਲਾ ਦਿਓ। ਹਾਂ, ਜਦੋਂ ਸੁੱਕਣ ਹੀ ਨਾ, ਹੁਣਾਂ ਕੁ ਸੁੱਕਦੇ। ਕਈ ਲੋਕ ਤਾਂ ਪਾਣੀ ਲਾਉਂਦੇ ਵੀ ਨਹੀਂ, ਉਹ ਸਹੀ ਆ? ਹਾਂ, ਉਹ ਸਹੀ ਰਹਿ ਜਾਂਦੇ, ਕਈ ਠੰਡੇ ਥਾਂ ਪੱਕ ਜਾਂਦੇ ਨੇ। ਕਈ ਲੋਕ 2-2, 3-3 ਪਾਣੀ ਲਾ ਦਿੰਦੇ ਨੇ ਜਿਹੜੇ ਪਾਣੀ ਲਾਉਂਦੇ ਆ ਨਾ। ਹਾਂਜੀ, ਜੇ ਤੇ ਆ ਜਾਵੇ ਸੂਤ ਝਾੜ ਤੇ ਦਿੰਦੇ ਆ ਨਾ, ਚੰਗਾ। ਅੱਛਾ, ਇਹ ਗੱਲ ਨਹੀਂ ਕਿ ਸੋਕੇ ਵਾਲੀ ਵਾਹੀ ਨਿੱਕੀ ਦੇਣਾ ਹੁੰਦਾ, ਪਰ ਉਹਦੀ ਵਜ੍ਹਾ ਇਹ ਵੀ ਇਹ ਨਾ ਸੋਕਣਾ ਪੈ ਜਾਂਦਾ, ਪਾਣੀ ਪੱਕੀ ਪੈਲੀ ਚ ਲਾ ਦਈਏ ਸੁੱਕ ਜਾਂਦੇ, ਉਂਝ ਆਪਣੇ ਆਪ ਬੂਟੇ ਸੁੱਕਣ ਲੱਗ ਪੈਂਦੇ, ਇਸ ਵਜ੍ਹਾ ਤੋਂ ਪਾਣੀ ਆਪਾਂ ਘੱਟ ਲਾਉਂਦੇ। ਅੱਛਾ, ਦੂਸਰਾ ਗੰਦ ਵੀ ਚੜ ਜਾਂਦਾ? ਗੰਦ ਤੇ ਚੜਨਾ ਹੋਇਆ, ਉਹ ਗੰਦ ਨਹੀਂ ਕਬਰ ਨੇ ਨਹੀਂ ਲਾਏ? ਹਾਂ, ਕਬਰ ਤੇ ਤੇਲ ਵੇਖ ਲਾ, ਫਾੜਨਾ ਮੂਧੇ ਹੋਏ। ਉਹ ਵੈਸੇ ਹੈਗੇ, ਦੂਸਰਾ ਇੱਕ ਤੇ ਉਹਨਾਂ ਗੇਤਰੇ ਵੀ ਲਾਏ ਸੀ, ਦੂਸਰੇ ਬਿਰਲੇ ਬੜੇ ਹੋ ਗਏ ਸੀ। ਬਿਰਲੇ ਬੜੇ ਤੇ ਨਾਲ ਵੇਖ ਲਾ, ਸਵਾਦੀ ਨਹੀਂ। ਜਿੰਨੇ ਬਿਰਲੇ ਹੋਣਗੇ ਉਹਨੇ ਚੰਗੇ ਹੋਣਗੇ, ਉਹਨੇ ਚੰਗੇ। ਸਹੀ, ਇਹ ਹੁਣ ਪਾਣੀ ਕਦੋਂ ਲਾਉਣਾ ਆਪਾਂ? ਇਹਨਾਂ ਨੂੰ ਪਾਣੀ ਗੰਦ ਕੱਢ ਕੇ ਵਿੱਚੋਂ, ਹਾਂ, ਹੁਣ ਖਾਦ ਲਿਆ ਕੇ। ਖਾਦ ਕੀ ਪਾਉਂਦੇ ਜੀ ਤੁਸੀਂ? ਖਾਦ ਇਹਨਾਂ ਨੂੰ ਅਸਲ ਤਾਂ ਚਾਹੀਦੀ DAP, ਇਕੱਲੀ ਇਕੱਲੀ DAP ਜਦ ਬੀਜਣੇ ਉਦੋਂ ਕੇ ਹੋਣ? ਉਦੋਂ। ਅੱਛਾ, ਤੇ ਜੇ ਜ਼ਿਆਦਾ ਸ਼ੌਂਕ ਹੋਵੇ, ਹਾਂ, ਨੈਟਰੋ ਫਾਸਫਾਟ।
ਕਈ ਲੋਕ ਤੇ ਪੋਟਾਸ਼ ਵੀ ਪਾਈ ਜਾਂਦੇ ਆ, ਸਲਫਰ ਪਾਈ ਜਾਂਦੇ ਆ, ਜ਼ਮੀਨਾਂ ਦੇ ਸਿਰ ਤੇ ਬੱਲੇ ਜ਼ਮੀਨਾਂ ਚੰਗੀਆਂ ਜਿਹੜੀਆਂ ਉਹਨਾਂ ਦੀ ਘੱਟ ਵੀ ਖੁਰਾਕ ਕੰਮ ਦੇ ਖੁਰਾਕ ਇਹਨੂੰ ਤੁਸੀਂ ਨਾ ਵੀ ਪਾਓਗੇ ਅੱਧੀ ਬੋਰੀ ਡੀ ਯੂਰੀਆ ਵੀ ਪਾ ਦਿਓ, ਬਾਹਰ ਵੱਜ ਜਾਣੇ ਵੇਖ ਲਓ। ਅੱਛਾ ਬਰਜ਼ੀਨ ਬਜਿੰਦਾ ਸਹੀ ਇੱਥੋਂ ਪਰਿਓ ਨਹੀਂ ਧਰ ਕੋਲ ਆਏ ਨੂੰ ਲੈ। ਹਾਂ ਥੱਕ ਗਿਆ ਜਵਾਨੋ, ਉਧਰ ਹੋ ਗਿਆ, ਓਕੇ ਹੋ ਗਿਆ ਸਹੀ। ਇਹ ਹੁਣ ਵਿੱਚੋਂ ਜਨਾਬ ਇਹ ਤੁਸੀਂ ਦੇਖ ਰਹੇ ਹੋ, ਇਹ ਹੁਣ ਕਿੰਨੇ ਕਿੰਨੇ ਵਿੱਚ ਜਿਹੜਾ ਬੀਜ ਜਿਹੜਾ ਵਾ ਉਹ ਜ਼ਿਆਦਾ ਸੀ ਇਸ ਵਜ੍ਹਾ ਤੋਂ ਬਾਬਾ ਜੀ ਕਹਿ ਰਹੇ ਨੇ, ਹੁਣ ਜਿਹੜੇ ਵਿਰਲੇ ਹੋ ਗਏ ਗਰੋਥ ਵੀ ਜਿਹੜੇ ਇਹ ਜ਼ਿਆਦਾ ਕਰਨਗੇ। ਠੀਕ ਹੈ, ਔਰ ਇਹ ਜਿਹੜਾ ਵਾ ਤੁਹਾਡੇ ਸਾਹਮਣੇ, ਬਾਕੀ ਇਹ ਬਾਬਾ ਜੀ ਬਹੁਤ ਪੁਰਾਣੇ ਜਿਹੜੇ ਨੇ ਇਹ ਕਾਸ਼ਤ ਕਰਦੇ ਆ ਰਹੇ ਨੇ, ਔਰ ਇਹਨਾਂ ਦਾ ਐਕਸਪੀਰੀਅੰਸ ਵੀ ਹੋਰ ਗੱਲਾਂ ਵੀ ਤੁਸੀਂ ਸੁਣ ਲਈਆਂ ਨੇ। ਬਾਕੀ ਜਿਹੜੋ ਕਈ ਲੋਕ ਆਉਂਦੇ ਨੇ ਇੰਨੇ ਮਨ ਨਿਕਲ ਜਾਂਦੇ, ਇੰਨੇ ਮਨ ਨਿਕਲ ਜਾਂਦੇ ਨੇ ਉਹ ਖੇਲੀਆਂ ਵਾਲੇ ਤਾਂ ਸ਼ਾਇਦ ਨਿਕਲ ਜਾਂਦੇ ਹੁਣ, ਲੇਕਿਨ ਜਿਹੜੇ ਛੱਟੇ ਵਾਲੇ ਤਕਰੀਬਨ ਪੰਦਰਾਂ ਕੁ ਮਨ ਜਿਹੜੇ ਨੇ ਉਹ ਬਾਬਾ ਜੀ ਕਹਿ ਰਹੇ ਸਨ ਕਿ ਇਹ ਨਿਕਲਦੇ ਨੇ। ਬਾਕੀ ਜਿੱਥੇ ਜ਼ਿਆਦਾ ਜਿਹੜੇ ਘਾਟੇ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਇਹ ਵਿਰਲਾ ਕਰਾਉਣਾ ਪੈਂਦਾ। ਬਾਕੀ ਇਹ ਤਾਂ ਤਕਰੀਬਨ 3500 ਰੁਪਏ ਕਿੱਲੇ ਦਾ ਲੈ ਰਹੇ ਨੇ, ਔਰ ਦੂਸਰਾ ਜਿਹੜਾ ਵਾ ਇਹ ਵਿੱਚ ਵੱਲਾਂ ਵੀ ਪੁੱਟੀ ਜਾ ਰਹੇ ਨੇ, ਔਰ ਇਹਨਾਂ ਦੀ ਜਿਹੜੀ ਆ ਛਦਰਾਈ ਉਹ ਵੀ ਕੀਤੀ ਜਾ ਰਹੀ। ਬਾਕੀ ਅਗਰ ਕਮੀ ਪੇਸ਼ੀ ਹੋਵੇ ਤਾਂ ਬਿਲਕੁਲ ਮੇਰੇ ਭਾਈ ਮੈਨੂੰ ਗਾਈਡ ਕਰੇ ਜੇ, ਬਾਕੀ ਦੁਆਓ ਮੈਂ ਯਾਦ ਰੱਖੇਗਾ, ਆਪਣਾ ਖਿਆਲ ਰੱਖੇਗਾ। ਵਸਲਾਮ।